धन्यवाद सरदार हरमोहन सिंह जी संधु। आज शहीदां दी धरती ते पहुंचे सारे हलका श्री चमकौर साहब दे पंच साहबान सरपंच साहबान सारे सर्कलां दे प्रधान साहबान दर्जा बदर्जा श्रोमणी अकाली दल दे वर्कर दे सीनियर लीडर साहबान गुरु फतेह साहब जी करिए वाहेगुरु जी का खालसा वाहेगुरु जी की फतेह। अज का यह जिहड़ा करना है यह मौजूदा सरकार जिहदा मुख्यमंत्री कैप्टन अमरिंदर सिंह है उसने सवा चार साल पहला जिहड़ी श्री गुरु ग्रंथ साहब जी की गल करनी है श्री गुटका साहब जी ने झूठी सौंह चुक के लारा ला के धोखा दे के बदली करके सरकार बनाई। मानखेड़ी साहब ने भी दसिया भी गुरु साहब का हुक्म है ते जाती तौर से कह लो जे मैं नौकरी भी की पुलिस महकमे च भी उथे भी ते लोगों के भी जेड़ा सौं खांदा उहदे बंदा इतबार नहीं करता। सो सारे फ्रंटा ते कैप्टन सरकार फेल हुई है फिर तो इस कदर फेल हुई है फिर उन्होंने कह लेने जेड़ा कोशिश करता है कैप्टन ने तो कोशिश भी नहीं की। कोशिश की होंगी है कोशिश वह होंगी है जो वकालत तीन साल की होंगी है तो जिहड़ी चन्नी ने कोशिश की पांच साल च या सात साल च वह लॉ कर गया वह कोशिश है। बंदा कहिंदा भी जो देखिया ही नहीं किया ही नहीं तो वह की होंदा नौजवानों नौकरी नहीं तो उत्थे शीश महल छोकरी। अज रूसा की गल करो साडे बजुर्ग बैठे ने रीढ़ की हड्डी श्रोमणी अकाली दल की बैठी है भरावो जो पिंड च कोई अस्सी साल की उम्र है कैप्टन अमरिंदर सिंह की ताली पवा काली है पता नहीं कि खुराक खाता पर मैं एक नोट करो अज अस्सी साल का बजुर्ग अपना पचहत्तर साल का जे कोई एह जी मैं हरकत ही आखांगा एह जी हरकत करे तो हो सकता शाम तक ओदा पोता ओदा मुल पा दे। तो इन्नी शर्मनाक गल है कहते कुत्ता राज बहा लीए फिर चक्की चट्टे खाए। तुम होर देखो कल परसों की वीडियो वायरल हो रही है चलो प्यो तो धी का रिश्ता बहुत नाजुक होंदा ते जो डोली तोड़ते हैं ते जिहड़े कई बार तो आप देहां च देखिया कई बार घर वाला भी रोण लग पैंदा तो उस तो दुख नहीं देखिया जाता ते कैप्टन अमरिंदर सिंह का मुंडा अपनी कुड़ी की डोली तोड़ के बाह चक के भंगड़ा पा रहा है। तो भरावो ये सोच है ये नजरिया यह लोग जेडे कहते ना भी राजमहल राजमहल तो पटियाले उचारी कार्डर आंदी है तो तुम देखो पिछे जे नाम सारे ने सुनिया किसी ने अजकल रूसा की गल सुनी तो ना दिखती है क्यों तो भी रौला पै गया अपा कई भुलेखा से भी कैप्टन दिल्ली गया किसान भरावान की गल करने वास्ते पर अमित शाह ने सद्या इतने सारे पता सी मेरे मीडिया वाले भरा कहना था मैं इतने आने इस्तकबाल भी करना सारे का भी उत्थे जो दिल्ली सद्या उन्होंने पूछया भी कैप्टन साहब किसानां दी गल तां तू छड्ड परां पहलां इह दस भी आह जिहड़ियां ट्रांजैक्शनां होईआं भी इह रूसा वालीआं ते तू दस की कीता पता इहनूं भी सी एवें अंगोले जिहे बण के बाहरले अफसर आ गए चार अंग्रेजी चलण लग गया वॉट इज दिस दिस इज नॉट डन ऐ नहीं होणा उह कहिंदे जनाब तुहानूं पता दा सीगा भी किहड़े काम च पए हो। सो जिहड़ियां डीलां होईआं ईडी जी दा मुंडा खुद भुगता फिरदा। सो जो भरावो सवा चार साल ने कुछ नहीं किया जो आप गल कर लीए जो जट भरा की गल कर लीए जो किसान वीर की गल कर लीए किसानी का मुद्दा बहुत अहम है इस टाइम ये सारे किते असर पैंदा सरदार मनदीप सिंह रौणी होर सारे बुलारिया ने दसिया अपने सारे देखो किसान किसान है तो पार्टी का कोई लिंक नहीं तो अज की तरीक जिथे भी कोई किसान भरा कोई मुद्दा जो उठता जिहड़ा अपना सांझा पता जिहड़ा पहले ही उठिया होया तो जे कैप्टन मुख्यमंत्री जी किसानां दी गल करदा मैं आवाज दी गल करदा तो किसान भरावां तुहानूं मैं ये दसना चाहना भी चाहुंदा तो कुछ कर सकदा सी।
ਪੰਜਾਬੀ ਹੈ, ਬਾਰਡਰ ਸਟੇਟ ਹੈ। ਮੁੱਖ ਮੰਤਰੀ ਚਾਹੁੰਦਾ ਤਾਂ ਕੁਛ ਕਰ ਸਕਦਾ ਸੀਗਾ, ਇਸ ਨੇ ਕੁਛ ਨਹੀਂ ਕੀਤਾ, ਸਿਰਫ ਆਪਣੇ ਪੋਤੇ ਨੂੰ ਬਚਾਉਣ ਵਾਸਤੇ। ਡਰਾਮੇ ਕੀ ਹੁੰਦੇ ਨੇ, ਪੰਜ MLA ਆਪ ਦੇ ਬਣਦੇ ਨੇ, ਫ੍ਰੈਂਡਲੀ ਮੈਚ ਕੀ ਹੁੰਦਾ ਕਿਸਾਨਾਂ ਦੇ ਉਲਟ। ਮੋਦੀ ਸ਼ਾਹ ਮੋਦੀ ਹੋਣਾ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਬੰਦਾ ਪੰਜਾਬ ਚ ਮੁੱਖ ਮੰਤਰੀ ਹਕੂਮਤ ਕਰ ਰਿਹਾ, ਉਹ ਬੀਜੇਪੀ ਦਾ ਬੰਦਾ ਕਾਂਗਰਸ ਪਾਰਟੀ ਨੂੰ ਰਿਪ੍ਰੈਜੈਂਟ ਕਰ ਰਿਹਾ ਤੇ ਕੈਪਟਨ ਅਮਰਿੰਦਰ ਸਿੰਘ ਆ, ਤੇ ਇਹ ਰਲੇ ਹੋਏ ਨੇ, ਫਿਕਸ ਮੈਚ ਹੈ ਹਰੇਕ ਪੱਖ ਤੇ। ਤੇ ਰਹੀ ਗੱਲ ਆਪਾਂ ਵੋਟਾਂ ਦੀ ਕਰੀਏ, ਚਾਰ ਸਾਲ ਤੇ ਜੇ ਘੱਟ ਉਹਨਾਂ ਨੇ ਕੀਤੀ ਤੇ ਘੱਟ ਆਹ ਵਕੀਲ ਸਾਹਿਬ ਚੰਨੀ ਨੇ ਵੀ ਨਹੀਂ ਕੀਤੀ। ਕੋਈ ਚੀਜ਼ ਲੈ ਲਓ, ਜੇ ਰੂਸਾਂ ਦੀ ਗੱਲ ਆਉਂਦੀ ਹੈ ਤਾਂ ਇਹ ਕਹਿੰਦੇ ਅਸੀਂ ਇਹ ਵੀ ਮੀਟੂ ਵਾਲੇ ਆ ਗਏ, IAS ਅਫਸਰ ਨੂੰ ਛੇੜਦਾ। ਉਹ ਕਹਿੰਦੇ ਨਾ ਅੱਜ ਵੁਮਨ ਡੇ ਹੈ, ਉਹ ਕਹਿੰਦੇ ਵੀ ਸੋਗਮ ਬੰਦਾ ਅੱਗੇ ਤੇ ਜੰਮੇ ਰਾਜਾਨ, ਤੇ ਜੇ ਉਹ ਧੀ ਭੈਣ ਕਿਸੇ ਦੀ ਬਾਹਰਲੀ ਸਟੇਟ ਦੀ ਆਈ ਹੈ, ਆਪਾਂ ਕਿਹਾ ਕੋਈ ਉਹਨੂੰ ਮਾਣ ਹੁੰਦਾ ਵੀ ਇਹ ਸਰਦਾਰ ਕੌਣ ਹੁੰਦੇ ਨੇ। ਦਿੱਲੀ ਕਿਸਾਨ ਭਰਾ ਬੈਠੇ ਨੇ ਬਿਹਾਰਨਾ UP ਵਾਲੀਆਂ ਜਿਹੜੇ ਗਰੀਬ ਔਰਤਾਂ ਨੇ, ਉਹ ਕਹਿੰਦੇ ਬੱਚਿਆਂ ਨੇ ਸਾਡੇ ਫੀਸਾਂ ਦਿੱਤੀਆਂ, ਵੀ ਅਸੀਂ ਤਾਂ ਸੁਣਿਆ ਸੀ ਸਰਦਾਰ ਕਿਹੋ ਜਿਹੇ ਹੁੰਦੇ, ਹੁਣ ਦੇਖੇ ਨੇ। ਸੋ ਕਿਰਦਾਰ ਦਾ ਕਿਤਨਾ ਮਾਲਕ ਹੈ ਨੀਟੂ ਵਾਲਾ, ਕਿਤੇ ਕਿਤੇ IAS ਅਫਸਰ ਨੂੰ ਛੇੜਨ ਵਾਲਾ। ਦੇਖੋ ਜਿਹੜੇ ਬੰਦਾ ਇੱਕ ਫਿਰ ਆਪਣੇ ਆਪ ਨੂੰ ਕਹਿੰਦਾ ਮੈਂ ਗਰੀਬ ਦਲਿਤ ਹਾਂ, ਜੇ ਦੇਖੋ ਜੇ ਪੰਜਾਬ ਦੇ ਗਰੀਬ ਦਲਿਤ ਨੇ ਵੀ ਇਹ ਕੰਮ ਕਰ ਰਹੇ ਆ, ਤੇ ਬਾਕੀ ਦੇਖੋ ਪੰਜਾਬੀਆਂ ਦਾ ਮਿਆਰ ਕਿਸ ਪਾਸੇ ਗਿਰਦੇ ਆ। ਸ੍ਰੀ ਚਮਕੌਰ ਸਾਹਿਬ ਦੀ ਧਰਤੀ, ਮੈਂ ਅੱਜ ਆਪ ਸਾਰਿਆਂ ਦਾ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੇ 1962 ਤੋਂ ਤੁਸੀਂ ਸੇਵਾ ਦਿੱਤੀ, ਕਿਰਪਾ ਕੀਤੀ, ਆਸ਼ੀਰਵਾਦ ਰੱਖਿਆ। ਦੇਖੋ ਪਿਤਾ ਜੀ ਬਹੁਤ ਸਮਾਂ ਪਹਿਲਾਂ ਨਹੀਂ ਰਹੇ, ਮਾਤਾ ਜੀ ਵੀ ਕੁਛ ਸਮਾਂ ਪਹਿਲਾਂ ਇਹ ਸੰਸਾਰਕ ਯਾਤਰਾ ਪੂਰੀ ਕਰਕੇ ਜਾ ਚੱਲੇ, ਗੁਰੂ ਚਰਨਾਂ ਚ ਬਿਰਾਜਮਾਨ ਨੇ। ਆਪ ਸਾਰਿਆਂ ਦੇ ਬੜੀ ਸਪੋਰਟ ਰਹੀ ਪਰਿਵਾਰ ਨੂੰ, ਪਰ ਜੇ ਆਪ ਸਾਰਿਆਂ ਦਾ ਆਸ਼ੀਰਵਾਦ ਰਿਹਾ, ਸਪੋਰਟ ਰਹੀ, ਪਰ ਇੱਕ ਗੱਲ ਮੈਂ ਕਹਿੰਦਾ, ਪਿਤਾ ਜੀ ਤੋਂ ਬਾਅਦ ਮਾਤਾ ਜੀ ਨੇ ਪੂਰਾ ਜਿੰਨਾ ਸੀ ਤਨ ਮਨ ਧਨ ਨਾਲ ਆਪਣੀ ਸੇਵਾ ਜਿਹੜੀ ਸੀਗੀ, ਜਿੰਨੇ ਜੋਗੇ ਸੀ ਉਹ ਸੀ। ਸਰਕਾਰਾਂ ਆਈਆਂ, ਮੈਂ ਗੱਲ ਕਰਦਾ ਕਿ ਉਹਦੇ ਪੁੱਤ ਦਾ ਰਿਲੇਸ਼ਨ ਕੀ ਹੁੰਦਾ, ਰਿਸ਼ਤਾ ਕੀ ਹੁੰਦਾ। ਜੇ ਕਿਤੇ 72-74 ਮੌਜੂਦਾ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਨੇ ਪਿਤਾ ਜੀ ਨੂੰ ਸਵਰਗਵਾਸੀ ਸਰਦਾਰ ਜੈਲ ਸਿੰਘ ਸੰਧੂ ਜੀ ਨੂੰ ਕਿਹਾ ਵੀ ਤੈਨੂੰ ਹਾਈਕੋਰਟ ਦਾ ਜੱਜ ਬਣਾ ਦਿੰਦੇ ਹਾਂ, ਅੰਬਾਲੇ ਸ਼ਹਿਰ ਸਾਡੇ ਦਾਦਾ ਜੀ ਬੈਠੇ ਸਰਦਾਰ ਤਰੋੜਾ ਸਿੰਘ ਜੀ, ਉਹਨਾਂ ਨੇ ਕਿਹਾ ਨਹੀਂ, ਮੇਰਾ ਪੁੱਤ ਪੰਥ ਨੂੰ ਗੱਦਾਰ ਵੀ ਨਹੀਂ ਕਰ ਸਕਦਾ, ਇਹ ਸਿਆਸਤ ਜੀ ਰੋਲ। ਸੋ ਹੋਇਆ ਫਿਰ ਪੁਰਾਣੀ ਗੱਲ, ਮੈਂ ਛੋਟਾ ਸੀ, ਸਰਕਾਰ ਆ ਗਈ 80-85 ਦੀ, ਦਰਬਾਰਾ ਸਿੰਘ ਮੁੱਖ ਮੰਤਰੀ ਸੀ, ਤਲਵੰਡੀ ਸਾਹਿਬ ਉਦੋਂ ਪ੍ਰਧਾਨ ਸੀ, ਦੋ MLA ਸੀ, ਹੀਰੋ ਸਾਹਿਬ ਸਰਦਾਰ ਚਰਨ ਸਿੰਘ ਹੀਰੋ, ਮੁੜ ਕੇ ਉਹ ਪ੍ਰਧਾਨ ਰਹੇ ਨੇ ਵਰਜਿੰਗ ਕਾਂਗਰਸ ਦੇ, ਤੇ ਮਾਤਾ ਜੀ ਤੇ ਦੋ MLA ਸੀ ਤਲਵੰਡੀ ਸਾਹਿਬ ਨਾਲ। ਉਦੋਂ ਬੜਾ ਜ਼ੋਰ ਕੀਤਾ, ਮੈਂ ਛੋਟਾ ਜਿਹਾ ਇੱਕ ਪਟਿਆਲੇ ਵੀ ਆ ਗਿਆ ਸੀ, ਮੈਨੂੰ ਯਾਦ ਹੈ, ਸਰਦਾਰ ਸੁਰਿੰਦਰ ਸਿੰਘ ਕੈਰੋ, ਉਹਨੇ ਕਿਹਾ ਬੀਬੀ ਜੀ ਸੁਣਨ ਚਾਹੁੰਦਾ ਵੀ ਤੁਸੀਂ ਕਾਂਗਰਸ ਚੱਲੇ ਹੋ, ਵੀ ਮੇਰੇ ਤੱਕ ਤੁਹਾਡਾ ਕੀ ਵਿਚਾਰ ਹੈ। ਤੇ ਮਾਤਾ ਜੀ ਨੇ ਕਿਹਾ ਸੀ ਵੀ ਮੇਰਾ ਵਿਆਹ 63 ਚ ਹੋਇਆ ਤੇ ਮੇਰੇ ਪਤੀ 1962 ਚ MLA ਸੀ, ਮੈਂ ਸ਼੍ਰੋਮਣੀ ਅਕਾਲੀ ਦਲ ਚ ਵਿਆਹ ਕੇ ਆਈ ਹਾਂ, ਮੇਰੀ ਬੈਕਡੋਰ ਐਂਟਰੀ ਹੈ, ਤੇ ਆਮ ਪੰਜਾਬੀ ਕਹਾਵਤ ਹੈ ਵੀ ਧੀਆਂ ਜਦੋਂ ਸਹੁਰੇ ਜਾਂਦੀਆਂ ਉੱਥੋਂ ਉਹਦੀ ਲਾਸ਼ ਜਾਂਦੀ ਹੈ, ਉਹਦੀ ਕਿਤੇ ਹੋਰ ਨਹੀਂ ਜਾਂਦੀ। ਇਹ ਮੇਰਾ ਵਾਅਦਾ ਰਿਹਾ ਜੀ, ਦੇਖੋ ਵੀ ਜਦ ਤੱਕ ਮੈਂ ਹੁਣ ਸ਼੍ਰੋਮਣੀ ਅਕਾਲੀ ਦਲ ਚ ਰਹੂ ਤੇ ਇਹ ਮਾਤਾ ਜੀ ਨੇ ਵੋਟ ਪਗਾਏ ਤੇ ਇਹ ਬਣਦਾ ਵੀ ਸੀਗਾ। ਸੋ ਦੇਖੋ ਕਿ ਬੜੇ ਮਾਣ ਦੇ ਫਖਰ ਵਾਲੀ ਗੱਲ ਹੈ ਮੇਰੇ ਵਰਗੇ ਬੰਦੇ ਵਾਸਤੇ, ਦੂਜੇ ਪਰਿਵਾਰ ਚ ਮੈਂ ਇਸ ਪਰਿਵਾਰ ਚ ਜਨਮ ਮਾਲਕ ਨੇ ਮੈਨੂੰ ਬਖਸ਼ਿਆ, ਕਿਉਂਕਿ ਜਨਮ ਕਿਵੇਂ ਹੁੰਦਾ ਕੀ ਹਿਸਾਬ ਹੈ, ਨਾ ਜਨਮ ਤੋਂ ਪਹਿਲਾਂ ਬੜਾ ਬੰਦੇ ਨੂੰ ਪਤਾ ਹੁੰਦਾ, ਨਾ ਬੜਾ ਬਾਅਦ ਚ। ਮਾਲਕ ਵੀ ਬਹੁਤ ਕਿਰਪਾ ਰਹੀ ਵੀ ਮੇਰੇ ਮਾਤਾ ਜੀ ਦੇ ਪਿਤਾ ਜੀ ਨੂੰ ਇੰਨੀ ਸੇਵਾ ਦਾ ਮੌਕਾ ਮਿਲਿਆ। ਤੋ ਮੈਂ ਭਰਾਓ ਤੁਹਾਨੂੰ ਮੈਂ ਇੱਕ ਯਕੀਨ ਦਵਾਉਂਦਾ ਵੀ ਜਿਵੇਂ ਕਾਰਯੋਗ ਸਵਰਗਵਾਸੀ ਸਰਦਾਰ ਜੈ ਸਿੰਘ ਜੀ ਸੰਧੂ ਮੇਰੇ ਪਿਤਾ ਜੀ, ਸਵਰਗਵਾਸੀ ਬੀਬੀ ਸੁਰਿੰਦਰ ਜੀ ਸੰਧੂ ਮੇਰੇ ਮਾਤਾ ਜੀ, ਮੇਰਾ ਭਰਾ ਲਾਲੀ ਭਾਜੀ ਸਰਦਾਰ ਹਰਿੰਦਰ ਸਿੰਘ ਸੰਧੂ, ਉਹਨਾਂ ਵਾਂ ਤੇ ਉਹਨਾਂ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਬੀਬੀ ਜਿਮੀਨ ਕੌਰ ਜੀ ਸੇਵਾ 'ਚ ਰਹੇ, ਕੋਈ ਦੋ ਰਾਏ ਨਹੀਂ। ਇਹਨਾਂ ਦਾ ਕਿਰਦਾਰ ਬਹੁਤ ਵੱਡਾ ਸੀ, ਕੱਦ ਬਹੁਤ ਵੱਡਾ ਸੀ, ਸੇਵਾ ਬਹੁਤ ਵੱਡੀ ਸੀ। ਸੋ ਮੈਂ ਆਪਣਾ ਮੁਕਾਬਲਾ ਉਹਨਾਂ ਨਾਲ ਤਾਂ ਮੈਂ ਕਰ ਹੀ ਸਕਦਾ, ਮੈਂ ਇਸ ਕਾਬਲ ਨਹੀਂ, ਮੇਰੀ ਜ਼ਾਤ ਨਹੀਂ, ਮੇਰੀ ਔਕਾਤ ਨਹੀਂ, ਪਰ ਫਿਰ ਵੀ ਇਸ ਘਰ ਦਾ ਮੈਂਬਰ ਹੋਣ ਦੇ ਨਾਤੇ, ਆਪ ਜੀ ਦਾ ਬੱਚਾ ਤੇ ਭਰਾ ਹੋਣ ਦੇ ਨਾਤੇ, ਮੈਂ ਯਕੀਨ ਦਵਾਉਂਦਾ ਵੀ ਜਿੰਨੇ ਜੋਗੇ ਆ ਖੜੇ ਆ, ਜਿੰਨੇ ਜੋਗੇ ਖੜੇ ਆ ਭਰਾਵੋ, ਜਦੋਂ ਕੋਈ ਨੇੜੇ ਸਵੇਰੇ ਕੰਮ ਹੋਵੇ, ਕਿਸੇ ਟਾਈਮ ਹੋਵੇ, ਆਪਾਂ ਹਾਜ਼ਰ ਹਾਂ। ਤੇ ਦੇਖੋ ਗੱਲ ਮਿਲਣ ਮਿਲਾਪ ਦੀ ਹੁੰਦੀ ਆ, ਆਏ ਦੇ ਮਿਲਣ ਦੀ ਗੱਲ ਆ, ਜਦੋਂ ਅਸੀਂ ਕਿਸੇ ਘਰ ਜਾਂਦੇ ਹਾਂ ਸਾਨੂੰ ਚਾਹ ਪਾਣੀ ਤੋਂ ਮਿਲਣੇ, ਮੋਲ ਦਾ ਪਰਿਵਾਰ ਦੀ ਪਰੰਪਰਾ ਅਜੇ ਵੀ ਜਾਰੀ ਹੈ, ਪੂਰੇ ਨਾਲ ਖੜੇ ਹਾਂ।
ਤੇ ਹੋਰ ਮੁੱਦਿਆਂ ਦੀ ਗੱਲ ਜੇ ਲਾ ਲਈਏ ਲੱਕੀ ਵੀਰ ਹੈ ਆਪਦਾ ਵਾਸ ਦਾ ਬਲੇਸ ਜੀ ਨੇ ਗੱਲ ਕੀਤੀ ਹੈ ਸਰਦਾਰ ਜਸਵੰਤ ਸਿੰਘ ਦੀ ਲਾਡੀ ਸਰਪੰਚ ਸਾਹਿਬ ਸੀਗੇ ਅਸੀਂ ਉਹਦੇ ਨਾਲ ਬੈਠੇ ਆ ਜਦੋਂ ਇਹ ਕਰਦੇ ਕੀ ਹੈ ਮੰਤਰੀ ਜਿਹੜੀ ਸਰਕਾਰ ਚ ਪੰਚਾਇਤੀ ਜ਼ਮੀਨਾਂ ਪਈਆਂ ਚਾਹੇ ਧੌਲਾਂ ਵਾਲੀ ਪੰਚਾਇਤ ਹੈ ਉਹ ਕਹਿੰਦੀ ਹੈ ਵੀ ਸਾਨੂੰ ਪੰਚਾਇਤ ਨੇ ਜ਼ਮੀਨ ਦੇ ਦਿੱਤੀ ਬਿਮਾਰੀਆਂ ਫੈਲਦੀਆਂ ਪਿੰਡ ਸਾਰਾ ਇਸ ਗੱਲ ਦੇ ਉਲਟ ਹੈ ਇਹ ਵੀ ਬਸੀ ਗੁਜਰਾਂ ਵਾਲੇ ਇਹ ਇਰਸ਼ਾਦ ਕਰਦਾ ਜੇ ਆਹ ਇੰਸਟੀਚਿਊਟ ਦੀ ਗੱਲ ਕਰ ਲਈਏ ਚੌੜੀਆਂ ਦਾ ਪੰਗਾ ਫਿਰ ਪਰਚੀਆਂ ਦੀ ਗੱਲ ਲੈ ਲਈਏ ਦੇਖੋ ਪਰਚੇ ਦੀ ਗੱਲ ਲੈ ਲਓ ਚਾਹੇ ਕਿਰਪਾਲ ਗਿੱਲ ਦੇ ਪਰਚਾ ਹੋਇਆ ਸ਼ਰਮ ਦੀ ਗੱਲ ਪਤਾ ਕੀ ਹੁੰਦੀ ਹੈ ਜਦੋਂ ਉੱਪਰ ਬੈਠਾ ਹੋਵੇ ਕਿਸੇ ਨੇ ਪੁਰਾਣਾ ਮੈਂ ਪਹਿਲਾਂ ਵੀ ਕਹਿੰਦਾ ਹੁਣ ਵੀ ਜੋਕ ਸੁਣਾ ਚੁੱਕਲਾ ਕਹਿੰਦਾ ਇੱਕ ਰਾਜਾ ਸੀ ਕਹਿੰਦਾ ਫਿਰ ਕਹਿੰਦਾ ਬਹੁਤ ਗਰੀਬ ਸੀ ਸੋ ਅੱਜ ਦਾ ਰਾਜਾ ਬਹੁਤ ਗਰੀਬ ਹੈ ਚੰਨੀ ਹੁਣੇ ਉਹਦੇ ਫੀਲੇ ਗੱਲ ਇੰਨੀ ਹੈ ਵੀ ਕੋਈ ਝੂਠੇ ਪਰਚੇ ਇੱਥੇ ਦਾ ਐਸਡੀਐਮ ਨੇ ਰੇਤਾ ਚੋਰੀ ਹੁੰਦਾ ਫੜ ਲਿਆ ਆਪਾਂ ਸਾਰੇ ਸਰਦਾਰ ਬਲਦੇਵ ਸਿੰਘ ਜੀ ਲੱਕੀ ਜੀ ਮਾਨਕ ਸਾਹਿਬ ਜੀ ਸਾਰੇ ਗਏ ਵੀਡੀਓ ਬਣੀ ਐਸਐਸਪੀ ਨੂੰ ਮਿਲੇ ਸਵਪਨ ਸ਼ਰਮਾ ਸਵਪਨ ਸ਼ਰਮੇ ਨੇ ਪਰਚਾ ਨਹੀਂ ਦਰਜ ਕੀਤਾ ਐਸਡੀਐਮ ਨੂੰ ਬੁਲਾ ਕੇ ਕਿਹਾ ਆਪ ਸੀਰੇ ਵਹਾਂ ਕਿਉਂ ਗਏ ਉਹਨੂੰ ਮੈਂ ਕਿਹਾ ਇਹ ਨਹੀਂ ਜਾਊ ਕੌਣ ਜਾਊ ਮਾਈਨਿੰਗ ਅਫਸਰ ਨਹੀਂ ਜਾਂਦਾ ਸੋ ਜਦੋਂ ਦੇਖੋ ਜਦੋਂ ਐਸਐਸਪੀ ਤੇ ਡੀਸੀ ਰਲ ਜਾਣ ਐਸਐਸਪੀ ਤੇ ਡੀਸੀ ਰਲ ਜਾਣ ਤੇ ਫਿਰ ਬਹੁਤ ਮਾੜੀ ਗੱਲ ਹੁੰਦੀ ਹੈ ਫਿਰ ਮੈਂ ਗੱਲ ਕਰਦਾ ਉਦੋਂ ਦਾ ਐਸਐਸਪੀ ਜਦੋਂ ਦਾ ਡੀਸੀ ਨਵੀਂ ਡੀਸੀ ਆਈ ਬਹੁਤ ਅਫਸਰ ਡੀਸੀ ਸਾਹਿਬਾ ਚੰਗੇ ਨੇ ਅਸੀਂ ਉਹਨਾਂ ਨੂੰ ਕਿਹਾ ਬੀਬੀ ਜੀ ਤੁਸੀਂ ਧਿਆਨ ਰੱਖੋ ਬੀਬਾ ਜੀ ਤੁਸੀਂ ਡੀਸੀ ਹੋ ਪਿੱਛੇ ਜੇ ਖੜਾ ਏ ਸਾਡੇ ਤਾਂ ਦੁੱਖ ਉਦੋਂ ਲੱਗਦਾ ਵੀ ਜਿਹੜੇ ਬੰਦਿਆਂ ਨੇ ਰੇਤਾ ਚੋਰੀ ਕੀਤਾ ਕੋਈ ਬੰਦਾ ਹੁੰਦਾ ਜ਼ਮੀਨ ਨਾਲ ਜੁੜਿਆ ਮਿੱਟੀਆਂ ਜੁੜਿਆ ਇਹ ਰੇਤੇ ਵਾਲੇ ਨਾਲ ਜੁੜੇ ਹੋਏ ਇਹ ਲੀਡਰ ਨੇ ਤੇ ਚੰਨੀ ਨੂੰ ਇਹ ਨਹੀਂ ਪਤਾ ਵੀ ਦੇਖੋ ਵੀ ਜੇ ਕੋਈ ਨਹੀਂ ਰਿਹਾ ਤੇ ਹਰੇਕ ਇਨਸਾਨ ਨੇ ਕਿਸੇ ਜਾਣਾ ਉਹ ਕਹਿੰਦਾ ਨਾ ਕੋਈ ਬਣ ਗਿਆ ਰੌਣਕ ਪੱਖੀਆਂ ਦੀ ਕੋਈ ਬਣ ਗਿਆ ਰੌਣਕ ਪੱਖੀਆਂ ਦੀ ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ ਕੋਈ ਪਲਿਆ ਨਾਸ ਤੇ ਨਖਰਿਆਂ ਨਾਲ ਕੋਈ ਤੱਤੀ ਰੇਤ ਤੇ ਥਲ ਚੱਲਿਆ ਤਾਂ ਅੱਜ ਕੋਈ ਅੱਜ ਚੱਲਿਆ ਕੋਈ ਗੱਲ ਚੱਲੇ ਸੋ ਗੱਲ ਇਹ ਹੈ ਵੀ ਜਾਣਾ ਸਾਰਿਆਂ ਨੇ ਆ ਜੇ ਉਸਾਰੀ ਦੀ ਗੱਲ ਕਰ ਲਓ ਮੰਤਰੀ ਨੇ ਮਰੰਡੇ ਕੋਠੀ ਹਵੇਲੀ ਕੋਠੀ ਤਾਂ ਮੱਤ ਵੀ ਉਹਨੇ ਮਕਾਨ ਆਉਂਦਾ ਖੈਰ ਕੋਠੀ ਇੱਥੇ ਹੁਣ ਮੈਂ ਕੱਲ ਪਰਸੋਂ ਜਾ ਰਿਹਾ ਸੀਗਾ ਆ ਇੱਥੇ ਜਿਹੜਾ ਸ਼ੈਲਰ ਉਹਦੇ 'ਚ ਵੀ ਹਵੇਲੀ ਲਈ ਪੱਠਾ ਤੇ ਪੱਠਾ ਲਾ ਕੇ ਦਿੱਤਾ ਹੋਰ ਤੁਸੀਂ ਦੇਖੋ ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਕੁਦਰਤ ਹੈ ਜਿਹੜੀ ਚੱਕੀ ਹੈ ਜੇ ਨਾ ਕੀ ਨਾਮ ਦੇ ਆ ਸਕੂਲ ਚੱਕੀ ਦਾ ਚਾਰ ਗੱਲ ਕਰਨੋ ਮਾਲਕ ਇਨਸਾਫ ਜ਼ਰੂਰ ਕਰਦਾ ਇਹ ਦੇਰ ਲੱਗ ਜਾਂਦਾ ਪਰ ਜਿਹੜਾ ਆਪ ਆ ਕੇ ਬੰਦਾ ਇਨਸਾਨ ਭੁੱਲ ਜਾਵੇ ਵੀ ਇਨਸਾਨ ਉਹਨੇ ਭੁੱਲਦਾ ਤੇ ਦੂਜੇ ਠੱਗੀ ਮੰਨ ਕੇ ਆ ਜੇ ਆਹਿਸਤਾ ਆਹਿਸਤਾ ਤਾਂ ਹੋ ਜਾਂਦਾ ਉਹਦਾ ਫੈਸਲਾ ਜ਼ਰੂਰ ਹੁੰਦਾ ਘੜੀ ਆ ਜਾਂਦੀ ਹੈ ਪਰ ਮੈਂ ਤੁਹਾਨੂੰ ਜੇ ਮੌਸਮ ਬਦਲਣ ਦੀ ਗੱਲ ਕਰੀਏ ਅਸੀਂ ਦੋ ਦਿਨ ਪਹਿਲਾਂ ਸੋਚਦੇ ਸੀ ਵੀ ਸ਼ਾਇਦ ਇੱਥੇ ਟੈਂਟ ਲਾਉਣੇ ਪੈਣ ਕਿਉਂਕਿ ਗਰਮੀ ਸੀ ਧੁੱਪ ਸੀ ਅਸੀਂ ਵਿਚਾਰ ਕੀਤਾ ਵੀ ਲਾਵਾਂਗੇ ਪਹਿਲੀ ਮਾਰਚ ਨੂੰ ਜਿਹੜਾ ਅਸੈਂਬਲੀ ਘਿਰਾਓ ਦਾ ਪ੍ਰਧਾਨ ਸਾਹਿਬ ਵੱਲੋਂ ਪ੍ਰੋਗਰਾਮ ਲਿਖਿਆ ਦੇਖਿਆ ਸੀ ਇੱਕ ਮਾਰਚ ਨੂੰ ਜਦੋਂ ਆਪਾਂ ਚੰਡੀਗੜ੍ਹ ਗਏ ਉੱਥੇ ਦਾ ਸ਼੍ਰੋਮਣੀ ਅਕਾਲੀ ਦਲ ਕੱਟ ਦੇਖੇ ਕਲੀਅਰ ਹੁੰਦਾ ਸੀ ਮੈਂ ਪਹਿਲੀ ਬੈਠਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਖੜੇ ਹਾਂ ਉਦੋਂ ਫਿਜ਼ਾ ਜਾਂ ਮੌਸਮ ਬਦਲਦਾ ਦਿਖਦਾ ਤੇ ਜੇ ਆਪਾਂ ਕਹਿੰਦੇ ਨਾ ਉਸ ਦਿਨ ਬੁਲਾਰਿਆਂ ਨੇ ਬੋਲਿਆ ਵੀ ਸੰਗਤ ਦਾ ਕੱਟ ਸੀ ਦਿਖਦਾ ਸੀ ਵੀ ਹੁਣ ਭਾਈ ਜੇ ਦਿਨ ਉਹ ਨਹੀਂ ਰਹੇ ਤੇ ਆਮ ਨਹੀਂ ਰਹਿਣੇ ਜੇ 14 ਸਾਲ ਹੋ ਗਏ ਆਪ ਤਾਂ ਕਹਿੰਦੇ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ 2 ਸਾਲ ਦਾਸ ਲਵਾਂਗੇ 14 ਹੋ ਗਏ 12 ਤੇ ਮਾਲਕ ਦਾ ਹੁਕਮ ਹੋ ਗਿਆ ਤੇ ਕਿਰਪਾ ਕੀਤੀ ਹੈ ਦਾਸ ਨੂੰ ਸੇਵਾ ਦਾ ਮੌਕਾ ਮਿਲਿਆ ਤੇ ਭਰਾਓ ਇੱਕ ਗੱਲ ਜ਼ਰੂਰ ਹੈ ਆ ਕਿ ਜਿੰਨੇ ਜੋ ਕਿ ਹੈਗੇ ਆ ਸਾਰੇ ਇੱਕ ਦੋ ਸੁਨੇਹਾ ਦੇ ਕੇ ਆਪਣੇ ਨਗਰ ਨਗਰ ਵਾਰਡ ਵਾਈਜ਼ ਆਪਣੀ ਜੇ ਪਿੰਡ ਪਿੰਡ ਇੱਕ ਦੂਜੇ ਨੂੰ ਇਕੱਠੇ ਹੋਈਏ ਪਾਰਟੀ ਬਾਜੀ ਹੈ ਕੋਈ ਹੋਰ ਆ ਉਹਨੂੰ ਭੁਲਾ ਕੇ ਆਪਾਂ ਇਕੱਠੇ ਹੋਈਏ ਤੇ ਜੇ 15 ਸਾਲ ਹੋ ਜਾਣੇ ਆ ਫਰਵਰੀ ਨੂੰ ਉਸ ਤੇ ਜੇ ਆ ਕੇ ਆਪਣਾ ਇਸ ਤੇ ਜਿੱਤ ਪ੍ਰਾਪਤ ਕਰੀਏ ਆਉਣ ਵਾਲਾ ਸੰਕੇਤ ਤਾਂ ਕਲੀਅਰ ਹੈ ਵੀ ਸ਼੍ਰੋਮਣੀ ਅਕਾਲੀ ਸਰਕਾਰ ਬਣਨੀ ਹੈ ਤੇ ਮੈਂ ਤਾਂ ਚਾਹੁੰਦਾ ਵੀ ਜਿਹੜੀ ਚੀਜ਼ ਨੂੰ ਮੁੱਖ ਰੱਖਦੇ ਹੋਏ ਮੈਂ 9.5 ਸਾਲ ਦੀ ਨੌਕਰੀ ਛੱਡ ਕੇ ਆਇਆ ਉਸ ਉਹ ਤੁਹਾਡਾ ਸਿਰਫ ਸਪੋਰਟ ਆਸ਼ੀਰਵਾਦ ਸੀ ਤੇ ਨੌਜਵਾਨ ਭਰਾਵਾਂ ਨੂੰ ਵੀ ਅਜਾਇਜ਼ ਸੀ ਕਾਫੀ ਮਾਤਰਾ 'ਚ ਵੀ ਭਾਈ ਬਜ਼ੁਰਗਾਂ ਨਾਲ ਖੜੋ ਤੇ ਜੇ ਬਜ਼ੁਰਗਾਂ ਨਾਲ ਆਪਣਾ ਜਿਹੜਾ ਗਰੀਬ ਦੀ ਹੱਡੀ ਹੈ ਸ਼੍ਰੋਮਣੀ ਅਕਾਲੀ ਦਾ ਮੇਨ ਹਿੱਸਾ ਹੈ ਉਹਦੇ ਨਾਲ ਨਹੀਂ ਖੜਦੇ ਕਈ ਵਾਰ ਅੱਗਾ ਦੌੜ ਤੇ ਪਿੱਛਾ ਚੌੜ ਵਾਲਾ ਕੰਮ ਹੋ ਜਾਂਦਾ ਤਾਰ ਨਹੀਂ ਰਿਹਾ ਜੇ ਚੰਨੀ ਨੂੰ 7000 ਵੋਟ ਪਈਆਂ 48 ਆਪ ਨੂੰ ਤੇ 32 ਸ਼੍ਰੋਮਣੀ ਅਕਾਲੀ ਦਲ ਨੂੰ ਪਈਆਂ ਤੇ ਗੱਲ ਆ ਜੇ ਆਪਾਂ ਬੀਐਸਪੀ ਦੀ ਗੱਲ ਕਰ ਲਈਏ ਸੋ ਚਰਨਜੀਤ ਦੇ ਉਲਟ ਵੋਟ ਬਹੁਤ ਪਈ ਹੈ ਤੇ
ਆਪਾਂ ਜੇ ਦੇਖਿਆ ਜਾਵੇ ਉਹਦਾ ਫਾਇਦਾ ਕੋਈ ਹੋਰ ਲੈ ਜਾਂਦਾ ਤੇ ਜੇ ਆਪਾਂ ਐਮਸੀ ਦੀ ਗੱਲ ਕਰ ਲਈਏ ਨਗਰ ਪੰਚਾਇਤ ਦੀ ਗੱਲ ਕਰ ਲਈਏ ਹਾਲਾਤ ਉਹਨਾਂ ਦੇ ਵੀ ਵਿਗੜੇ ਹੋਏ ਆ ਉਹਨਾਂ ਨੂੰ ਦਿਖਦੇ ਆ ਜੇ ਮਰਿੰਡੇ ਦੀ ਗੱਲ ਕਰ ਲਿਓ ਸੱਤ ਕਾਂਗਰਸ ਦਿੱਤੇ ਆ ਤੇ ਵੋਟ ਉਹਨਾਂ ਦੇ ਉਲਟ ਜਿਹੜੀ ਆਜ਼ਾਦ ਤੇ ਸ਼੍ਰੋਮਣੀ ਅਕਾਲੀ ਦਲ ਦੀ ਆ ਉਹ ਵੱਧ ਭੁਗਤੀ ਹੈ ਇੱਥੇ ਵੀ ਸੋ ਜ਼ਮੀਨ ਰੇਤਾ ਜਦੋਂ ਹੇਠਾਂ ਜ਼ਮੀਨ ਤੋਂ ਖਸਕਦਾ ਨਜ਼ਰ ਆਉਂਦਾ ਤਾਂ ਇਨਸਾਨ ਘਬਰਾਉਂਦਾ ਜੇ ਮੈਂ ਬਹੁਤ ਖੇਲੂ ਜਿਵੇਂ ਪਹਿਲਾਂ ਬੁਲਾਰੇ ਨੇ ਬੋਲਿਆ ਵੀ ਸਾਈਕਲ ਲਓ ਜੀ ਕੁਛ ਹੋਰ ਸ਼ਰਾਬ ਤਾਂ ਕੋਈ ਗੱਲ ਨਹੀਂ ਇਹਨਾਂ ਨੇ ਜਿਹੜੇ ਕੋਲ ਪੈਸੇ ਵੱਧ ਆ ਗਏ ਨਾ ਇਹਨਾਂ ਨੇ ਇਕੱਲਾ ਕੱਟੋ ਹਲਕਾ ਨਹੀਂ ਸਟੇਟ ਲੁੱਟੀ ਆ ਹਜੇ ਲੁੱਟ ਰਹੇ ਆ ਸੋ ਮੈਂ ਨਹੀਂ ਕਹਿੰਦਾ ਦੇਖੋ ਜੇ ਕਿਤੇ ਭਰਾ ਰਹੇ ਕਿਸੇ ਨੇ ਹਵਾ ਲਾਉਣਾ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਨਿਯਮ ਸਾਰੀ ਜਿਹੜੀ ਹੈ ਗਲਾਸੀ ਵਾਲੀ ਹੈ ਨਹੀਂ ਪਰ ਕੋਈ ਗੱਲ ਨਹੀਂ ਭਰਾਵਾ ਜਿਹੜੇ ਭਰਾ ਕੋਈ ਸੱਜਣ ਮਿੱਤਰ ਨੇਰੇ ਸਵੇਰੇ ਕੋਈ ਕੋਈ ਗਲਾਸੀ ਲਾਉਂਦਾ ਵੀ ਇਹ ਦਿੰਦਾ ਉਹ ਤਾਂ ਕੋਈ ਗੱਲ ਨਹੀਂ ਆਪਣੇ ਤੇ ਲੁੱਟੇ ਹੋਏ ਆ ਪਰ ਇੰਨਾ ਦੇਖ ਲਿਓ ਪੀ ਲਿਓ ਕੁਛ ਨੀ ਹੁੰਦਾ ਅਸੀਂ ਗੱਲ ਕਰਦੇ ਨਾ ਦੇਖ ਲੋ ਮੈਂ ਨੀ ਕਹਿੰਦਾ ਬਈ ਦੇਵੇ ਪੀਵੇ ਆ ਭਰਾਓ ਦੇਖ ਲੋ ਕੋਈ ਗੱਲ ਨੀ ਹੈਰਾਨ ਦਾ ਤਾਂ ਹੈ ਵੀ ਇਹ ਲੁੱਟਿਆ ਸਟੇਟ ਲੁੱਟੀ ਹੈ ਗੱਲ ਇੰਨੀ ਹੈ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਹੈਗੇ ਆ ਸਾਰੇ ਆਪਾਂ ਇਸ ਕੰਮ ਚ ਪੈਂਦੇ ਚੰਗੇ ਨੀ ਲੱਗਦੇ ਆਪਾਂ ਨਸ਼ਿਆਂ ਤੋਂ ਦੂਰ ਕਰਨਾ ਤੇ ਜੇ ਕੈਪਟਨ ਨੇ ਨਸ਼ਿਆਂ ਵਾਲੀ ਵੀ ਸੌਂ ਖਾਧੀ ਸੀ ਮੈਂ ਤਾਂ ਕਹਿੰਦਾ ਫਿਰ ਮੈਂ ਤੁਸੀਂ ਕਹੋਗੇ ਜਿਹੜੇ ਬੰਦੇ ਚੰਗੇ ਹੁੰਦੇ ਆ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਇੱਕ ਨਾਮ ਹੈ ਤੁਸੀਂ ਸੁਣਿਆ ਹੋਣਾ ਉਸ ਮਹਿਕਮੇ ਦਾ ਅਡੀਸ਼ਨਲ ਡੀਜੀਪੀ ਹੈ ਪੰਜਾਬ ਦਾ ਜੱਟ ਵੀ ਹੈ ਬਾਕਸਰ ਵੀ ਹੈ ਫੌਜੀ ਦਾ ਮੁੰਡਾ ਵੀ ਹੈ ਕੈਪਟਨ ਸਰਕਾਰ ਉਹਨੂੰ ਐਸਟੀਐਫ ਦਾ ਹੈੱਡ ਬਣਾ ਕੇ ਲਈ ਸੀ ਉਹਨੂੰ ਮੁੜ ਕੇ ਕਿੱਥੇ ਗਿਆ ਪਤਾ ਹੀ ਨਹੀਂ ਆਉਂਦੇ ਤਾਂ ਦੇਖਦੇ ਜਾਂਦੇ ਨਹੀਂ ਇਹ ਮਕਸਦ ਉਹਦੇ ਵਾਲਾ ਇੱਥੇ ਦੇਖੋ ਜੇ ਨਸ਼ੇ ਦੀ ਗੱਲ ਕਰਦੇ ਨਾ ਤਾਂ ਉੱਪਰ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਵਾਪਸ ਦਿੱਤਾ ਪੁਲਿਸ ਦਾ ਡਰ ਹੁੰਦਾ ਵੀ ਭਾਈ ਆਹ ਸਾਡਾ ਐਸ ਐਚ ਓ ਜੇ ਆ ਗਿਆ ਹੁਣ ਕ੍ਰਾਈਮ ਬੰਦ ਹੋ ਜੂ ਤੇ ਜੇ ਐਸ ਐਚ ਓ ਸਾਰੇ ਆਹ ਬਰਾੜ ਵਰਗੇ ਹੋਣਗੇ ਐਸ ਐਚ ਓ ਬਰਾੜ ਵਰਗੇ ਹੋਣਗੇ ਆਹ ਕੱਲ ਦੀ ਗੱਲ ਆ ਮੋਟਰ ਤੇ ਅਸੀਂ ਜਿਸੇ ਲੰਘ ਰਹੇ ਸੀ ਕਿਤੇ ਮੋਟਰਸਾਈਕਲ ਦੀ ਗੱਲ ਕਰ ਰਹੇ ਹਾਂ ਮਾਹਰ ਸਾਹਿਬ ਨੇ ਕਹਿਤਾ ਵੀ ਐਸ ਐਚ ਓ ਭਾਜੀ 2000 ਲੈ ਗਿਆ ਕਹਿੰਦਾ ਸਫਾਈ ਦੀ ਫੀਸ ਹੈ ਮੈਂ ਨਹੀਂ ਪੰਜਾਬ ਪੁਲਿਸ ਦਾ ਸਫਾਈ ਜਿਹੜਾ ਜ਼ਿੰਮੇਵਾਰ ਆ ਵਧੀਆ ਆ ਪਿੱਛੇ ਦੇਖਿਓ ਚੰਨੀ ਜਿਹੜਾ ਪੀ ਏ ਸੀ ਬਿੱਲੇ ਸਫਾਈ ਕੱਢ ਗਏ ਇਹ ਜਿਹੜਾ ਸਬ ਇੰਸਪੈਕਟਰ ਬੈਠਾ ਗਰੀਬ ਬੰਦਾ ਰਵਾਨੀ ਤਾਂ ਆਮ ਦੇਖਿਆ ਵੀ ਨਮੇ ਕੇ ਚੱਲੋ ਪਰ ਜੇ ਮਰਦਾ ਨਾ ਬੰਦਾ ਵਰਦੀ ਪਾਈ ਹੈ ਆਪ ਖੇੜੀ ਸਾਹਿਬ ਆਪਣੇ ਸਰਦਾਰ ਜਰਾਜ ਸਿੰਘ ਜੀ ਮਾਨ ਖੇੜੀ ਨੇ ਵੀ ਕਿਹਾ ਸੀ ਸੋ ਲਾਲ ਕਿਤਾਬ ਤਾਂ ਕੋਈ ਚੱਜ ਦਾ ਬੰਦਾ ਉਹ ਐਸ ਐਚ ਓ ਬਰਾੜ ਵਰਗੇ ਬੰਦੇ ਲਾਲ ਕਿਤਾਬ ਵਾਲੇ ਨਹੀਂ ਹੈਗੇ ਲਾਲ ਕਿਤਾਬ ਜੇ ਬਣਦੀ ਹੈ ਤਾਂ ਸਾਰਾ ਉਹਦਾ ਸੇਕ ਹੁੰਦਾ ਲਾਲ ਕਿਤਾਬ ਜੇ ਬਣੋ ਤਾਂ ਸੁਪਰ ਸ਼ਰਮੇ ਬੰਦੇ ਵਰਗੇ ਬੰਦੇ ਵਾਸਤੇ ਜੇ ਗੱਲ ਸੁਣੋ ਮੈਂ ਇੱਕ ਗੱਲ ਦਾ ਆਪਾਂ ਕਹਿੰਦੇ ਹਾਂ ਵੀ ਕਿਸੇ ਦਾ ਨੁਕਸਾਨ ਕੁਛ ਨਹੀਂ ਪਿਆ ਹੁੰਦਾ ਪਰ ਭਰਾਵੋ ਮੈਂ ਫਿਰ ਤੁਹਾਨੂੰ ਇੱਕ ਪੁਰਾਣੀ ਇਗਜ਼ਾਮਪਲ ਦਾਨਾ ਆਪਣੇ ਸਰਦਾਰ ਸੱਜਣ ਸਿੰਘ ਜੀ ਜਥੇਦਾਰ ਸਾਹਿਬ ਸੀ ਇੱਥੇ 77 ਦੀ ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਜਥੇਦਾਰ ਸਰਦਾਰ ਮਰਕਤ ਦੀ ਬੇਨਤੀ ਕਰਦੀ ਚੌਕੀਦਾਰ ਨੂੰ ਮੈਂ ਪਹਿਲਾਂ ਵੀ ਕਹਿੰਦਾ ਸੀ ਚਾਰ ਪੰਜ ਜਥੇਦਾਰ ਉਹਨੇ ਮੌਜੂਦਾ ਮੁੱਖ ਮੰਤਰੀ ਬਾਦਲ ਸਾਹਿਬ ਨੂੰ ਮਿਲਣ ਗਏ ਵੀ ਬਾਦਲ ਸਾਹਿਬ ਸਾਡੀ ਕਿਸਾਨਦਾਰ ਨੇ ਬੇਨਤੀ ਕੀਤੀ ਮੇਰਾ ਕੋਈ ਲੈਣ ਦੇਣ ਨੇ ਗਾਲਾਂ ਕੱਢੀਆਂ ਮੈਨੂੰ ਉਹ ਕਹਿੰਦੇ ਬਾਦਲ ਸਾਹਿਬ ਨੇ ਕਿਹਾ ਕੋਈ ਗੱਲ ਨੀ ਜਥੇਦਾਰ ਸਾਹਿਬ ਤੁਸੀਂ ਜਾਓ ਕੰਮ ਹੋ ਜਾਊ ਕਹਿੰਦੇ ਖੋ ਨਹੀਂ ਜਾਊ ਕਰਨਾ ਉਹ ਕਹਿੰਦੇ ਤੁਹਾਨੂੰ ਯਕੀਨ ਦੌਰਾਨ ਨਾ ਹੋ ਜੂ ਕਹਿੰਦਾ ਨਹੀਂ ਫਿਰ ਜਥੇਦਾਰ ਸਾਹਿਬ ਨੇ ਪੱਗ ਲਾ ਕੇ ਰੱਖ ਦਿੱਤੀ ਬਾਦਲ ਸਾਹਿਬ ਤੁਹਾਡੀ ਪੱਗ ਹੈ ਤੇ ਪਾਰਟੀ ਦੀ ਪੱਗ ਹੈ ਤੇ ਮੇਰੀ ਨੀ ਪੰਥ ਦੀ ਤੇਗ ਗੁਰੂ ਸਾਹਿਬ ਦੀ ਪੱਗ ਹੈ ਜੇ ਅੱਜ ਤੋਂ ਬਾਅਦ ਜੇ ਮੈਂ ਥਾਣੇਦਾਰ ਮੇਰੀ ਬੇਇੱਜ਼ਤੀ ਕਰੇ ਆ ਸਾਰੇ ਖੜੇ ਆ ਤੇ ਜੇ ਤੁਸੀਂ ਮੇਰਿਆਂ ਨੇ ਹੁੰਦਾ ਤੇ ਫਿਰ ਕੇ ਸਾਡੇ ਪੱਲੇ ਕੀ ਹੈ ਬਾਦਲ ਸਾਹਿਬ ਨੇ ਸਿਰ ਤੇ ਪੱਗ ਰੱਖੀ ਸ਼ਾਮੀ ਚੌਂਕੀ ਦਾ ਸਸਪੈਂਡ ਸੀ ਤੇ ਆ ਸਾਰੀਆਂ ਲਿਖਾਵ ਦਿੱਤੀਆਂ ਬਰਾੜ ਨੂੰ ਆਪਣਾ ਪਤਾ ਬਰਾੜ ਭੁਗਤੂ ਸਵਪਨ ਸ਼ਰਮਾ ਭੁਗਤੂ ਤੇ ਕੱਲ੍ਹ ਫਿਰ ਮੈਂ ਇੱਕ ਹੋਰ ਭਰਾਵਾਂ ਨੂੰ ਵੀ ਜ਼ਰੂਰ ਕਹਾਂਗਾ ਵੀ ਅਗਲੇ ਕਹਿੰਦੇ ਯਾਰ ਵਿਰਕ ਪਹਿਲਾਂ ਬਹੁਤ ਚੰਗਾ ਹੁੰਦਾ ਸੀ ਤੇ ਹੁਣ ਛਪਾਕੀ ਨਿਕਲ ਗਈ ਉਹ ਕਹਿੰਦਾ ਪਹਿਲਾਂ ਬਹੁਤ ਸੀ ਦੇਖੋ 6 ਫੁੱਟ 2 ਇੰਚ ਦਾ ਤਾਂ ਕੁਛ ਨੀ ਲੈਣਾ 5 ਫੁੱਟ 7 ਇੰਚ ਦਾ ਸਫਾਈ ਵੀ ਬਿਹਾਰ ਯੂਪੀ ਵਾਲਾ ਆਈਪੀਐਸ ਅਸਰ ਨਹੀਂ ਕਰ ਸਕਦਾ ਮੌਜੂਦਾ ਐਸ ਐਸ ਪੀ ਠੀਕ ਚੱਲ ਰਿਹਾ ਕਈ ਕੰਮਾਂ 'ਚ ਮੈਂ ਦੇਖਿਆ ਨਹੀਂ ਮੰਨਦਾ ਤੇ ਜਿਹੜਾ ਡੀ ਸੀ ਠੀਕ ਚੱਲ ਰਹੀ ਹੈ ਪਰ ਜੇ ਭਰਾਵਾਂ ਝੂਠੇ ਪਰਚੇ ਆ ਸਾਰੇ ਬਰਾੜ ਦੀ ਗੱਲ ਕਰਦੀ ਸੁਪਰ ਸ਼ਰਮਾ ਨਾ ਭੁੱਲਦਾ ਨਹੀਂ ਜੋ ਕਹਿੰਦਾ ਰਾਤੀ ਸੁਪਨੇ 'ਚ ਉੱਠਦੇ ਬੁਲਾ ਕੇ ਅਸੀਂ ਤਾਂ ਤੈਨੂੰ ਕਹਿੰਦਾ ਵੀ ਸੁੱਤੇ ਪਏ ਨੂੰ ਯਾਦ ਆਇਆ ਕਰਾਂਗੇ ਜੇ ਜਰਾਜ ਬਾਈ ਨੇ ਕਿਹਾ ਜਿੰਨੇ ਮਰਜ਼ੀ ਆ ਜਾਓ ਇਹ ਨਾ ਕਹੇ ਵੀ ਬਿਰਕ ਐਸ ਐਚ ਓ ਜਿੰਨਾ ਦੀ ਮਾਂ ਖਰਾਬ ਹੋ ਗਿਆ ਠੀਕ ਹੈ ਨਾ ਤੇ ਸੋਚ ਤੇ ਖੜੇ ਰਹੋ ਅੜੇ ਰਹੋ ਇਹ ਭਾਈ ਭਤੀਜਾ ਹੋਰ ਨਾ ਕਹਿੰਦੇ ਹੋ ਵੀ ਜੇ ਫਿਰ ਆਪਾਂ ਕਹਿ ਦਈਏ ਤੇ ਦੋਨੋਂ ਜੱਟ ਲੱਗਦੇ ਨੁਕਸਾਨ ਕਰਨ ਵਾਲੇ ਨਾ ਜੇ ਜੱਟ ਜੱਟਾਂ ਦਾ ਨਾ ਹੋ ਸਕਿਆ ਤਾਂ ਜੱਟ ਹੋਣ ਤੇ ਲੜਨ ਦਾ ਉੱਤੇ ਤੇ ਪੁਲਿਸ ਅਫਸਰ ਦੇ ਹੋਣ ਤੇ ਬਰਾੜ ਸਾਹਿਬ ਬਣੇ ਮੈਂ ਕਹਿੰਦਾ ਬਰਾੜ ਨੂੰ ਤਿਆਰੀ ਕਰ ਲਾ ਤੇ ਤੇਰੇ ਜੇ 5-7 ਮਹੀਨੇ ਰਹਿ ਗਏ ਦੇਖ ਲਾ ਤੀਰਾ ਨਵੇੜਾ ਜ਼ਰੂਰ ਕਰਕੇ ਜਾਣਾ ਬਰਾੜ ਸਾਹਿਬ ਠੀਕ ਹੈ ਨਾ ਤੇ ਸਵਪਨ ਸ਼ਰਮਾ ਫਿਰ ਮੈਂ ਕਹਿੰਦਾ ਬਾਰ ਬਾਰ ਇੱਕ ਆਈ ਪੀ ਐਸ ਇੱਕ ਬ੍ਰਾਹਮਣ
ਠੀਕ ਹੈ ਨਾ ਹਿੰਦੁਸਤਾਨ ਸੀ ਇਹ ਆ ਕੇ ਖਰਾਬ ਕਰੇ ਸਾਡੇ ਬੰਦਿਆਂ ਨੂੰ ਉਹਨੂੰ ਵੀ ਭੁਗਤਣੀ ਪੈਣੀ ਹੈ ਆਉਣ ਵਾਲੇ ਸਮੇਂ ਚ ਸਾਲ ਰਹਿ ਗਏ ਕੋਈ ਮੌਕਾ ਆਵਾਂਗੇ ਮੈਂ ਫੇਰ ਕਹਿੰਦਾ ਜਿਹੜਾ ਜਿਹੜਾ ਸਾਡੇ ਬਜ਼ੁਰਗ ਦੀ ਸਾਡੇ ਭਰਾ ਦੀ ਸਾਡੀ ਜਿਹੜੀਆਂ ਪੁਰਾਣੀਆਂ ਪੱਗਾਂ ਰੋਲੀਆਂ ਚੁੰਨੀਆਂ ਰੋਲੀਆਂ ਬਲਾਕ ਸਮਿਤੀ ਦੀ ਇਲੈਕਸ਼ਨਾਂ ਚ ਸਰਪੰਚੀਆਂ ਦੀਆਂ ਤੇ ਐਮ ਸੀ ਜੋ ਹੋਈ ਆ ਵੋਟਾਂ ਦਾ ਇਸ ਦਿਨ ਵੀ ਮੈਂ ਕਹਿਣਾ ਚਾਹੁੰਦਾ ਤੇ ਇਸ ਦਿਨ ਪਹਿਲਾਂ ਵੀ ਇਹਦੇ ਮਨ ਕਮਲ ਸਿੰਘ ਨੀ ਭੁੱਲਿਆ ਉਹਦੀ ਧਰਮ ਪਤਨੀ ਵੀਡੀਓ ਦੇਖੋ ਕਿਸਤਰੀਆਂ ਦੇ ਉਲਟ ਅਸੀਂ ਗੱਲ ਨੀ ਕਰਦੇ ਪਰ ਜੇ ਇਸਤਰੀਆਂ ਨੂੰ ਚੰਨੀ ਢਾਲ ਬਣਾ ਕੇ ਸਰਦਾਰ ਬਲਦੇਵ ਸਿੰਘ ਵਰਗੇ ਸਾਡੇ ਬਜ਼ੁਰਗ ਤੇ ਸਾਡੇ ਪ੍ਰਧਾਨ ਸਾਹਿਬ ਦੇ ਪਰਚਾ ਦਊਗਾ ਤਾਂ ਭੋਗਤਰੀ ਉਹਨੂੰ ਵੀ ਦੇਣੀ ਹੈ ਤਾਂ ਕਹਿੰਦਾ ਪੁਲਿਸ ਨੀ ਤੇ ਮਨ ਕਮਲ ਸਿੰਘ ਨੂੰ ਵੀ ਯਾਦ ਰੱਖਿਓ ਹੜ ਨਹੀਂ ਜਿੱਦਣ ਸਾਡਾ ਸ਼੍ਰੋਮਣੀ ਅਕਾਲੀ ਦਲ ਹੜ ਆਇਆ ਇਹ ਸਾਰੇ ਹੜ ਚ ਪਹਿਲਾਂ ਪਛਾਣ ਜਿਹੜੀ ਵੀ ਪੱਗ ਪਾਈ ਉਹ ਮਨ ਕਮਲ ਸਿੰਘ ਦੀ ਹੈ ਤੇ ਆਹ ਦੂਜੇ ਆਹ ਹੜ ਪੈਂਦੀ ਹੈ ਦੂਜੇ ਦੀ ਜੇ ਉੱਦਣ 10 ਤਰੀਕ ਨੂੰ ਜਿਹੜਾ ਤੁਹਾਨੂੰ ਕੌਲ ਦਿੱਤੀ ਹੈ ਸਾਰੇ ਭਰਾਓ ਉੱਥੇ ਪਹੁੰਚੋ ਜਿਹੜੀ ਮਿੱਟੀ ਵਾਲੀ ਗੱਲ ਹੈ ਕੋ ਰੇਤੇ ਵਾਲੀ ਗੱਲ ਹੈ ਜੋ ਨੁਕਸਾਨ ਹੋਇਆ ਰੁੜਨਾ ਆਪਾਂ ਸਾਰਿਆਂ ਨੇ ਹੈ ਚੰਨੀ ਨੇ ਤਾਂ ਫੇਰ ਮੇਰੇ ਮਨ ਕਮਲ ਦੀ ਗੱਡੀ ਚ ਨਾ ਗੇੜਾ ਮਾਰਦੇ ਫਿਰਨਾ ਉਸ ਨੀ ਪਤਾ ਚੱਲਦਾ ਜੇ ਪਾਣੀ ਤੇ ਤੇਜ਼ ਵਹਾਅ ਹੋਇਆ ਇਹਨੇ ਉੱਪਰ ਦੀ ਜਾਂਚ ਦੀ ਦੌਰਾ ਕਰਨਾ ਵੀ ਮੈਂ ਉੱਪਰੋਂ ਨਿਰੀਖਣ ਕਰ ਲਿਆ ਸੋ ਖੀਤ ਭਰਾਵੋ ਤੁਸੀਂ ਸਮਾਂ ਕੱਢ ਕੇ ਆਏ ਟਾਈਮ ਦਿੱਤਾ ਆਉਣ ਵਾਲੇ ਸਮੇਂ ਚ ਵੀ ਕਿਉਂਕਿ ਦਿਨ 7-8 ਮਹੀਨੇ ਰਹਿ ਗਏ ਜਿੱਥੇ ਹੁੰਦਾ ਮੇਰੀ ਦੋਵੇਂ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਬਈ ਦਾਸ ਦਾ ਹੋਵੇ ਤੇ ਚਾਹੇ ਪਾਰਟੀ ਪ੍ਰਧਾਨ ਦਾ ਸੁਨੇਹਾ ਹੋਵੇ ਹੁਕਮ ਹੋਵੇ ਆਪਾਂ ਗੱਜ ਵੱਜ ਕੇ ਸਾਰੀਆਂ ਹਾਜ਼ਰੀਆਂ ਲਵਾਉਣੀਆਂ ਕਿਉਂਕਿ ਚਾਹੇ ਮੀਟਿੰਗ ਹੈ ਚਾਹੇ ਇਕੱਠ ਹੈ ਇਹੀ ਸੰਕੇਤਕ ਨੇ ਇਹੀ ਦੱਸਦੇ ਨੇ ਬਈ ਹੁਣ ਕੈਪਟਨ ਸਰਕਾਰ ਦੀ ਤੇ ਚਰਨਜੀਤ ਸਿੰਘ ਚੰਨੀ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਅਖੀਰ ਵਿੱਚ ਸਾਰੀਆਂ ਸੰਗਤਾਂ ਦਾ ਆਇਆਂ ਦਾ ਫਿਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੀ ਸੰਗਤ ਆਈ ਹੈ ਗੁਰੂ ਕਾ ਲੰਗਰ ਤਿਆਰ ਹੈ ਪਰ